ਬਾਜੀ ਗੁਰੂ ਘਰ ਮੱਥਾ ਟੇਕ ਲਿਆ ਆ ਤੇ ਹੁਣ ਆਪਾਂ ਚੱਲਦੇ ਆ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆ ਕਿਤੇ ਨਾ ਕਿਤੇ ਘੁੰਮਣ ਤੁਹਾਨੂੰ ਵੀ ਘੁੰਮਾ ਕੇ ਲਿਆਉਂਦੇ ਆ हाँ जी सत श्री अकाल पंजाबियो तुहाडा बहुत ज़्यादा स्वागत किया जाता तुहाडे अपने यूट्यूब चैनल पर जिहदा नाम बैल्ट आ रही है पहले जिहदा नाम कि मैं अपने नाम पर रख लिया गुरवी शेरगिल तुहानू इतराज तो नहीं होना वैसे ये कोई बाबा जी निक्किया ने जिंदा जिम्मेवारियां ने भारी दिखाने तुहानू काम कार की चल रहा है अज कितना ना कितने तुहानू लैके चलते हैं कोई ना कोई काम कार नवेड़ के आने तो गड्डी कोई असाइन जहा आई जाता है हम बाबा जी गाने की तरीक आ गई आ पोस्टर आ गया आ वीडियो अपने जोड़े सीन लगे हुए थे सब कटे गए हूँ खड़े पैर सारा कुछ अरेंज किया उपर की एक बत्ती है नहीं गी उठे हाँ सवेरे सवेरे जल्दी जल्दी रविंदर सिंह भी खड़े हैं मूहरे गड्डी लिया के सब तो पहलों बारबर शॉप बाकी गल उस तो बाद ये हूँ कोई है ना कि वह भी सलून तुम कहते दिखाता दुकान में दिखा दता भरावा मैं किसी को कह नहीं दिता जाके बाल कटाओ मैं तो उदा अपने किसी काम वास्ते आया कि मुंडे नाल लेके जाना इस करके चलो बाकी गड्डी हो गई पार्क अपने दिमाग के नाल अपने आप गोरे को काम कार करवा आए थे काम कार तो की करवा से अपना नाल ही ले लिया हो गए ठीक है बड़ा सोहना लगन डे अज लड़ाई लड़ाई चाबी कौन लैन गया सी लै मैं चाबी देखी जाना क्या बात है पेंड साडे विच ही देख लो तुसीं क्या बनिया पिया है इत्थों मुड़ना सी इत्थों तो ओके ये पेंड फोलड़ी वाली है वैसे जरावर हो गया बीमार सातों जा नहीं होया पटियाले ठीक है इस चक्कर च साडे सिंह रह गए जेडे अज हो रहे ते उधर तैयारी चल पई है बाकी देखते हैं हुण शिखर दुपहरा जैकटा भी पाउणियां पैणियां कई कुछ करना पैना बहुत औखा बाकी यार यही बेनती आ साडी ਅਸੀਂ ਹਲੇ ਗਰੀਬ ਆਰਟਿਸਟ ਹਾਂ ਚਲੋ ਆ ਗੁਰਵੀ ਸ਼ੇਰਗਿੱਲ ਜੀ ਚੇਂਜ ਕਰ ਰਿਹਾ ਦੁਨੀਆ ਸਾਰੀ ਇਹਨੂੰ ਭਾਵੇਂ ਦੇਖਦੀ ਹੋਵੇ ਉੱਤੇ ਕੈਮਰੇ ਲੈ ਕੋਈ ਖੜਾ ਹੋਵੇ ਕੋਈ ਇੱਜ਼ਤ ਨਹੀਂ ਜਿੱਥੇ ਮਰਜ਼ੀ ਕੱਪੜੇ ਬਾਕੀ ਦੇਖਦੇ ਹਾਂ ਕਿੱਥੋਂ ਸੀਨ ਵਧੀਆ ਆ ਰਿਹਾ ਕਿਉਂਕਿ ਡਾਇਰੈਕਟਰ ਵੀ ਮੈਂ ਖੁਦ ਹਾਂ ਨਾ ਇਹਦਾ ਡਾਇਰੈਕਟ ਵੀ ਮੈਂ ਖੁਦ ਕਰ ਰਿਹਾ ਹਾਂ ਇੱਕ ਨਾ ਬਿਲਡਿੰਗਾਂ ਨਹੀਂ ਆਉਣੀਆਂ ਚਾਹੀਦੀਆਂ ਬਰੋ ਬਸ ਗੱਡੀਆਂ ਦੇ ਸੀਨ ਆਵੇ ਪਹਿਲਾਂ ਗੱਡੀਆਂ ਜਿੱਦਾਂ ਐਂਟਰੀ ਗੱਡੀਆਂ 'ਚ ਹੋਣੀ ਆ ਦੋਨੇ ਗੱਡੀਆਂ ਦੇ ਸੀਨ ਆਉਣੇ ਆ ਇੱਥੋਂ ਮੁੜਦੀਆਂ ਤੇ ਦੇਖ ਮਾੜਾ ਕਿੱਦਾਂ ਦੇ ਆਉਂਦਾ ਚੱਲ ਦੇਖ ਲੈ ਜਿਹੜਾ ਵੀ ਵਿਊ ਤੈਨੂੰ ਘੈਂਟ ਲੱਗਦਾ ਆਹ ਕਿੱਦਾਂ ਸਾਡਾ ਡਸਟਬਿਨ ਲੈ ਖੜਾ ਹਾਂ ਮੈਂ ਨਹੀਂ ਦੇਖ ਇੱਥੋਂ ਗੱਡੀ ਆਈ ਮੁੜੀ ਸਮਝਦਾ ਮੁੜਦਿਆਂ ਦੇ ਮਤਲਬ ਐਂਟਰੀ ਹੋਈ ਆਪਣੇ ਗਾਣੇ 'ਚ ਨਾ ਬਸ ਉਹ ਸੀਨ ਲੈ ਲਾ ਬਾਕੀ ਬਾਅਦ 'ਚ ਤੁਹਾਨੂੰ ਦੱਸ ਦਿੰਦਾ ਸਾਰਾ ਕੁਛ ਤੇ ਮੈਂ ਝੂਠ ਨਹੀਂ ਬੋਲਦਾ ਸੀ ਮੈਂ ਇਹੀ ਕਹਿੰਦਾ ਕਿ ਡਾਇਰੈਕਟ ਆਪਾਂ ਆਪ ਕਰ ਡਾਇਰੈਕਟਰ ਹੀ ਹੁੰਦਾ ਨਾ ਜਿਹੜਾ ਦੱਸੇ ਡਾਇਰੈਕਸ਼ਨ ਦੱਸ ਰਿਹਾ ਮੈਂ ਕਿ ਕੁਛ ਵੀ ਹੁੰਦਾ ਜੋ ਵੀ ਹੁੰਦਾ ਤੇ ਵੀਰੇ ਜੇ ਸੀਨ ਕੋਈ ਗਲਤ ਹੋ ਗਿਆ ਨਾ ਵੀਰੇ ਗੱਲ ਇੱਦਾਂ ਆ ਕਿ ਆਪਣੇ ਭਰਾ ਨਾਲ ਲਿਆਉਂਦੇ ਆ ਜੇ ਸੀਨ ਕੋਈ ਗਲਤ ਹੋ ਗਿਆ ਬਾਕੀ ਯਾਰ ਤੁਹਾਡੀਆਂ ਬਾਹਾਂ ਸਾਨੂੰ ਚਾਹੀਦੀਆਂ ਸਾਰਾ ਸਰੀਰ ਹੀ ਜੇ ਜ਼ਿਆਦਾ ਵਧੀਆ ਸਾਰਾ ਸਰੀਰ ਨਹੀਂ ਚਾਹੀਦਾ ਬਾਹਾਂ ਹੀ ਤਾਂ ਗੱਲ ਹੀ ਵੱਖਰੀ ਆ ਜੇ ਸੀਨ ਬਾਹਲਾ ਹੀ ਵਧੀਆ ਹੋ ਗਿਆ ਫਿਰ ਵੀ ਵਧੀ ਬਾਹਾਂ ਚਾਹੀਦੀਆਂ ਹੁਣ ਇਦਾਂ ਦਾ ਸੀਨ ਕਦੇ ਫੇਰ ਨਾ ਬਣ ਜਾਵੇ ਨਾ ਚੱਲ ਠੀਕ ਹੈ ਡਾਰਲਿੰਗ ਕਰੀਏ ਆਪਾਂ ਬਹੁਤ ਆਪ ਸੀਨ ਬਣਾਉਣਾ ਹਾਂ ਤਾਂ ਇਹ ਮੈਂ ਨਾਲ ਚਲੋ ਆਪਾਂ ਦੇਖੀਏ ਵੈਨਿਟੀ ਖੁੱਲੀ ਆ ਵੈਨਿਟੀ ਵੈਨ ਜਿਹੜੀ ਕਹਿੰਦੇ ਹੁੰਦੇ ਆ ਤੇ
ਓਏ ਕੱਪੜੇ ਚੇਂਜ ਵੀ ਕਰ ਲੈ ਤੂੰ ਬੜਾ ਚੰਟ ਹੈ ਯਾਰ ਤੂੰ ਗਰਮੀ ਹੋ ਗਰਮੀ ਕੁਛ ਡਿੱਗੀ ਬੰਦ ਕਰ ਲੈਂਦੇ ਮੈਂ ਕਹਿੰਦਾ ਖੁੱਲੀ ਰਹੇਗੀ ਹਾਂਜੀ ਉਹ ਖੁੱਲੀ ਆ ਬਸ ਇਦਾਂ ਰੈਡੀ ਹੋਣਾ ਆ ਪਤਾ ਲੱਗੇ ਨਾ ਹੋਰ ਗੋਰੇ ਸੈੱਟ ਬੈਠਿਆ ਕੰਮ ਓਕੇ ਅਸ ਜੀ ਗਰਮੀ ਬਹੁਤ ਹੈ ਨਾ ਉਦਾਂ ਬਹੁਤ ਮੰਦਾ ਲੱਗਾ ਹੋਇਆ ਸਿਖਰ ਦੁਪਹਿਰਾ ਆ ਤੇ ਹਲੇ ਜੈਕਟ ਹੋਰ ਜੀ ਕਿੱਦਾਂ ਹਾਲ ਚਾਲ ਆ ਸਾਰੇ ਫਲੈਟਾਂ ਦੀ ਦੇਖਭਾਲ ਤੇਰੇ ਹੱਥ ਆ ਨਾ ਆਪਣੇ ਹੀ ਆ ਬਾ ਠੀਕ ਤੂੰ ਸਾਲੇ ਉਹਨੂੰ ਛੱਡ ਕੇ ਫਲੈਟਾਂ ਨੂੰ ਸਾਡੇ ਕੋਲ ਖੜਾ ਸਾਰੇ ਫਲੈਟ ਛੱਡ ਕੇ ਸਾਡੇ ਕਦੇ ਲੁਕਦਾ ਔਰ ਸਾਰੇ ਫਲੈਟ ਛੱਡ ਕੇ ਸਾਡੇ ਕੋਲ ਖੜਾ ਵਿਲ ਆ ਜਾ ਸਿਕਿਉਰਿਟੀ ਵਾਲਾ ਸਾਡੇ ਤੋਂ ਖੜਾ ਕੀ ਨਾ ਆ ਆਪਣੇ ਏਜੀਏ ਅੰਕਲ ਏਜੀਏ ਵਾਲੇ ਅੰਕਲ ਜੀ ਤੇ ਮੈਨੂੰ ਫੇਮਸ ਕਰੋ ਏਜੀਏ ਅੰਕਲ ਜੀ ਏਜੀਆਈ ਵਾਲੇ ਅੰਕਲ ਜੀ ਦੇਖ ਲਓ ਤੁਹਾਡਾ ਗਾਰਡ ਇਹ ਸਾਂਭ ਲੂ ਪੂਰਾ ਤਨਖਾਹ ਪ੍ਰੋਪਰ ਮਿਲਦੀ ਤਾਂ ਦੇਖਭਾਲ ਪ੍ਰੋਪਰ ਬਣਦੀ ਆ ਸਾਡਾ ਕੈਮਰਾਮੈਨ ਥੋੜਾ ਸਲੋ ਚੱਲ ਰਿਹਾ ਹਾਲੇ ਪਹਿਲਾ ਸੀਨ ਆ ਚਲੀਏ ਜੀ ਚਲੋ ਸ਼ੁਕਰੀਆ ਸ਼ੂਟ ਦਾ ਪੂਰੇ ਜ਼ੋਰਾਂ 'ਤੇ ਚੱਲਣ ਡਿਆ ਆ ਚੋਬਰਾਂ ਨੂੰ ਗਰਮੀਆਂ ਆ ਚੁੱਕੀਆਂ ਨੇ ਗੁਰਵਿੰਦਰ ਸਿੰਘ ਖੁਦ ਆਪ ਗਰਮੀ ਨਾਲ ਭਰੇ ਹੋਏ ਨੇ ਸਾਰੇ ਬਲੈਕ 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 ਹੋਏ ਪਏ ਨੇ ਕੁਛ ਕਹਿਣਾ ਚਾਹੋਗੇ ਵੀਰ ਬਹੁਤ ਜ਼ਿਆਦਾ ਗਰਮੀ ਮੈਨੂੰ ਕਹਿੰਦੇ ਜੈਕਟ ਪਾ ਦੱਸ ਜੈਕਟ ਆਪ ਟੀਸ਼ਰਟਾਂ ਪਾ ਕੇ ਹੁਣ ਮੈਨੂੰ ਜੈਕਟ ਪਵਾਉਣ ਡਿਆ ਵੈਸੇ ਪਾਉਣੀ ਤਾਂ ਪੈਣੀ ਪਵਾਂ ਪੈਤ ਨਿਕਲਿਆ ਵੇ ਇਹੀ ਤਾਂ ਚੱਕਰ ਹੁੰਦਾ ਬਲੌਗ ਦਾ ਸੋਰੀ ਵੀਡੀਓ ਦਾ ਹੋਰ ਠੀਕ ਹੋ ਇਹ ਕਿਉਂਕਿ ਨਾ ਪੰਜਾਬ 'ਚ ਸਿੰਗਰਾਂ ਨੇ ਦਿਖਾਉਣਾ ਹੁੰਦਾ ਜੀ ਬਹੁਤ ਠੰਡ 'ਚ ਗਏ ਹੋਏ ਆ ਗਰਮੀ 'ਚ ਠੰਡ ਵਾਲੀ ਫੀਲਿੰਗ ਲੈਣੀ ਹੁੰਦੀ ਆ ਆਪ ਪਵਾਂ ਪੈਤ ਨਾ ਭਰ ਜਾਣ ਸਾਰੇ ਹੁਣ ਸਾਡੇ ਸਾਨੂੰ ਵੀ ਕਿਹਾ ਨਾ ਜੈਕਟਾਂ ਪਾ ਕੇ ਵੀਰੇ ਵੀਡੀਓ ਭੇਜਿਓ ਜੈਕਟ ਕਿੱਥੇ ਪੈ ਜੂਗੀ ਆ ਗਿਆ ਸਹੀ ਆ ਟੇਕ ਓਕੇ ਹੋ ਗਿਆ ਓਕੇ ਬਿਲਕੁਲ ਓਕੇ ਟੈਟੂਆਂ ਨਾਲ ਢੱਕਿਆ ਨਿਸ਼ਾਨ ਕਰਦਾ ਹਾਂ ਫਰੈਂਡਸ ਲੋ ਡਾਰਲਿੰਗ ਹੋ ਗਿਆ ਵੇ ਕੀ ਕਰਨਾ ਤੂੰ ਹੈਲੋ ਫਰੈਂਡਸ ਹੈਲੋ ਫਰੈਂਡਸ ਦੇਖਣਾ ਹੋਰ ਕੁਝ ਕਰਨਾ ਡਾਰਲਿੰਗ ਹੋ ਗਿਆ ਆਪਣੇ ਵੱਲੋਂ ਤਾਂ ਕਰ ਲਿਆ ਆ ਕੁਝ ਨਾ ਕੁਝ ਤੇ ਡਨ ਹੋ ਗਿਆ ਆ ਜੈਕਟਾਂ ਜੁਕਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਉਹ ਮੇਰੇ ਤੋਂ ਪੈਣੀਆਂ ਨਹੀਂ ਸੀਗੀਆਂ ਤੇ ਕੱਲੂ ਗਾਣਾ ਤੁਹਾਡੇ ਵਿੱਚ ਜਦੋਂ ਵੀਡੀਓ ਬਲੌਗ ਆਣਾ ਬਲੌਗ ਸਗੋਂ ਬਾਅਦ ਚ ਆਉਣਾ ਖਰੇ ਪਹਿਲਾਂ ਆਉਣਾ ਪਤਾ ਨਹੀਂ ਗਾਣਾ ਵੀ ਆ ਜਾਣਾ ਜਾਂ ਪਰ ਇੱਥੇ ਵੀਡੀਓ ਇੰਨੀ ਘੈਂਟ ਬਣਦੀ ਨਾ ਪਿੱਛਿਓਂ ਕੀ ਬਾਤ ਹੈ ਯਾਰ ਡਿੱਗੀ ਖੋਲੀ ਵੀਰੇ ਉਹ ਸਮਾਨ ਰੱਖਣਾ ਉਹਨਾਂ ਨੇ ਸਮਾਨ ਜਾਣਾ ਤੇ ਮਿਲਦੇ ਆ ਥੋੜੇ ਚਿਰ ਤਾਂ ਹੀ ਫਿਰ ਹੋਰ ਪਾਸੇ ਵੀ ਜਾਣਾ ਕੰਮ ਬਹੁਤ ਹੈ ਮੇਰੀ ਵੀ ਗਰਮੀ ਦਿਖਾਉਂਦੇ ਤੇ ਬਾਕੀ ਮੈਂ ਐਨਕ ਲਾਈਆਂ ਘੈਂਟ ਹੀ ਆਉਣੇ ਆਪਾਂ ਆ ਵੀਰ ਆ ਆਪਣਾ ਇੱਕ ਭਰਾ ਕਹਿੰਦਾ ਇੱਥੇ ਲੋਡ ਨਹੀਂ ਗੀ ਵੀਡੀਓ ਮੋਰ ਲਾ ਆ ਤਾਂ ਵੀਰ ਪਹਿਲਾਂ ਵੀ ਸੀਗਾ ਨਾ ਹਾਂ ਇਹ ਕਹਿ ਕੇ ਨਹੀਂ ਗਿਆ ਤੂੰ ਸਾਲੇ ਉਹ ਕਿਹਾ 3 ਘੰਟੇ ਹੋਏ ਵੀਡੀਓ ਕਹਿੰਦਾ ਵੀਡੀਓ ਬਣਾਉਣੀ ਲੋਡ ਨਹੀਂ ਫਿਰ ਫੋਲੜੀ ਵਾਲ ਤੋਂ ਲੰਘਣਾ ਵੀ ਲੋਡ ਵੀ ਨਹੀਂ ਹੁੰਦਾ ਨਾ ਕਿਉਂਕਿ ਇੱਥੋਂ ਦਾ ਜੋ ਸ਼ੂਟ ਹੋਣੇ ਸੀ ਕਲਿੱਪ ਕਰ ਲਏ ਆ 3 ਘੰਟਿਆਂ ਦਾ ਸ਼ੂਟ ਕਰਨ ਤੋਂ ਬਾਅਦ ਇੱਕ ਆ ਗਿਆ ਇੱਥੇ ਗਾਰਡ ਜਿਹਾ ਉਹਦੇ ਮੋਢੇ ਤੇ ਇੱਕ ਤਾਰਾ ਲੱਗਾ ਸੀ ਕਹਿੰਦਾ ਇੱਥੇ ਭਾਜੀ ਸ਼ੂਟਿੰਗ ਅਲਾਊਡ ਨਹੀਂ ਹੈਗੀ ਜਦੋਂ 3 ਘੰਟੇ ਖੜੇ ਸੀ ਉਦੋਂ ਉਹਨੂੰ ਪਤਾ ਨਹੀਂ ਲੱਗਾ 3 ਘੰਟਿਆਂ ਬਾਅਦ ਆਇਆ ਕਹਿੰਦਾ ਸ਼ੂਟਿੰਗ ਅਲਾਊਡ ਨਹੀਂ ਜਾਂ ਤਾਂ ਕੈਮਰੇ ਕੁਛ ਕਹਿਣ ਕੋਈ ਹੋਰ ਕਵੇ ਚਲੋ ਛੱਡੋ ਜੋ ਕਹਿ ਵੀ ਗਿਆ ਤਾਂ ਬਾਕੀ ਹੋਰ ਤੁਸੀਂ ਸੁਣਾਓ ਠੀਕ ਠਾਕ ਹੋ ਸਾਰੇ ਜਾਣੇ ਕੈਮ ਇਹ ਆਪਣਾ ਹੇਅਰ ਡਰੈਸਰ ਮੈਂ ਕਿਹਾ 1 ਨੰਬਰ ਕੰਮ ਕਰਦਾ ਪੂਰਾ ਜਾਇਕਾਰ ਕਰਾਉਂਦਾ ਥੈਂਕ ਯੂ ਭਾਈ ਅਤੇ ਬਾਕੀ ਫਿਰਨ ਫੁਰਨ ਦਾ ਜ਼ਿਆਦਾ ਸ਼ੌਕੀਨ ਆ ਲੱਭਣਾ ਪੈਂਦਾ ਕਈ ਵਾਰੀ ਜਦੋਂ ਕਿਤੇ ਲੋਡ 'ਤੇ ਜਾਣਾ ਹੋਵੇ ਪਾਰਟੀ 'ਤੇ ਜਾਣਾ ਹੋਵੇ ਉਦੋਂ ਇਹਨੂੰ ਕਹਿ ਦੀ ਜਾਏ ਵੀ ਦਾੜੀ ਕੱਟ ਦੇ ਵਾਲ ਕੱਟ ਦੇ ਉਦੋਂ ਨਹੀਂ ਲੱਭਦਾ ਘੁੰਮਣ ਫਿਰਨ ਦਾ ਸ਼ੌਕੀਨ ਜ਼ਿਆਦਾ ਆ ਇਹ ਅਤੇ ਨਾਲ ਇਹਦਾ ਹੈਗਾ ਕਜ਼ਨ ਮੁੰਡੇ ਉਹ ਤਾਂ ਦੋਨੇ ਸੋਹਣੇ ਆ ਬਾਕੀ ਗੱਲਬਾਤ ਇੱਦਾਂ ਆ ਸੋਹਣਾ ਤਾਂ ਮੈਨੂੰ ਯਾਦ ਆਇਆ ਬੋਲੀ ਸਾਡੀ ਲੱਗਣੀ ਸੀ ਹਰ ਵਾਰੀ ਗੱਭਰੂ ਜੇ ਮੁੱਲ ਵਿਕਦੇ ਉਹ ਗੱਭਰੂ ਜੇ ਮੁੱਲ ਵਿਕਦੇ ਉਹ ਬੋਲੀ ਸਾਡੀ ਲੱਗਣੀ ਸੀ ਹਰ ਵਾਰੀ ਹੁਣ ਗੱਭਰੂ ਮੁੱਲ ਵਿਕਦੇ ਨਹੀਂ ਹੈਗੇ ਅੱਜ ਉੱਪਰ ਬੱਦਲ ਹੀ ਬਹੁਤ ਸੋਹਣਾ ਦੇਖ ਕਿੰਨਾ ਵਧੀਆ ਹੁੰਦਾ ਫਿਰ ਕੈਮਰੇ ਸ਼ੈਮਰੇ ਘਰੇ ਗਏ ਆ ਪਹੁੰਚ ਦੁਬਾਰਾ ਬਾਈ ਘਰੇ ਆ ਗਏ ਹੁਣ ਤਾਂ ਭੇਜਣ ਦਾ ਚੱਕਰ ਪੈ ਗਿਆ ਆ 14 ਮਿੰਟ ਕਦੀ 24 ਮਿੰਟ ਕਦੀ ਕੋਈ ਮਿੰਟ 14 ਮਿੰਟ ਤੋਂ ਘਟਣ ਨਹੀਂ ਡਿਆ ਟਾਈਮ 13 ਹੋ ਗਏ ਬਸ ਹੁਣ ਤਾਂ 13 ਮਿੰਟਾਂ 'ਚ ਵੀਡੀਓ ਗਈ ਅਤੇ ਬਸ ਵਲੋਗ ਵੀ ਪੂਰਾ ਹੋ ਜਾਣਾ ਉਹ ਕੱਪੜੇ ਮੈਂ ਲਿਫਾਫੇ ਜਾਂ ਐਚ ਐਨ ਐਮ ਵਾਲੇ 'ਚ ਪਾ ਕੇ ਐਚ ਐਨ ਐਮ ਵਾਲੇ ਲਿਫਾਫੇ 'ਚ ਪਾ ਕੇ ਲਗਿਆ ਸੀ ਕੱਪੜੇ ਉਹਦੀ ਵਿੱਚ ਪਏ ਰਹਿ ਗਏ ਕਿਆ ਬਾਤ ਹੈ ਮਨੇ ਬਾ ਥੈਂਕ ਯੂ ਤੇਰਾ ਬਹੁਤ ਬਹੁਤ ਉਹ ਗਾਣਾ ਹੱਥ 'ਚ ਸੁਣਾਉਣਾ ਸੀ ਗਾਣਾ ਲਾ ਦਿਆ ਇੱਕ ਮੇਰਾ ਭਰਾ ਬਦਲੀ ਬਣ ਸਾਗਰ ਤੇ ਵਰਦੀਏ ਫੁੱਲ ਬਣ ਕੰਡਿਆਂ ਤੇ ਚੜ੍ਹਦੀਏ ਫੁੱਲ ਬਣ ਕੰਡਿਆਂ ਤੇ ਚੜ੍ਹਦੀਏ ਤੈਨੂੰ ਆਪਣੇ ਬੇਗਾਨੇ ਲੱਗਦੇ ਨੇ ਆਪਣੇ ਬੇਗਾਨੇ ਲੱਗਦੇ ਨੇ
ते गहरा ते तू खफा नहीं साड़ी की कीमत पावेंगी तेनू अपनी कीमत पता नहीं साड़ी की कीमत पावेंगी तेनू अपनी कीमत पता नहीं तू नैना दे विच पा सुरमा नित उच्चिया मंजलां लभदी है कोई भौर कर देवे सिफत तेरी तू ओदी ही बन फबदी है तू लाई लग जी लगदी है ते दिल तेरे विच वफा नहीं साड़ी की कीमत पावेंगी तेनू अपनी कीमत पता नहीं साड़ी की कीमत पावेंगी तेनू अपनी कीमत पता नहीं क्या बात है बाक। हाँ जी तुसी कल देखिया जी कितनी मेहनत नाल वीडियो बनाई ते गर्मी सर्च दे लो की कुछ होया कल यार गर्मी च खज्जल खुआर होए सारा कुछ कीता ते बड़ी मेहनत आई है ना ते वो जदों वीडियो भेजण लगे दो घंटे लग गए भेजी पर इदां दे निकम्मे डायरेक्टर इंडस्ट्री दा जिहड़ा इदां लोकां दा रोल खा जांदे आ जिद्दां कि तुसी देखो आ डायरेक्टर साहब है अपने गाने दे ਇਹਨਾਂ ਨੇ ਡਾਇਰੈਕਟ ਕੀਤਾ ਸੀ ਮੈਨੂੰ ਨਾ ਜਿੱਦਾਂ ਆਪਾਂ 60 ਫਰੇਮ ਪਰ ਸੈਕਿੰਡ ਰੱਖਣਾ ਹੈ ਉਹ ਮੈਂ ਡਾਇਰੈਕਟਰ ਜਦੋਂ ਮੈਨੂੰ ਬਣਾਇਆ ਗਿਆ ਮੈਨੂੰ ਦੱਸਿਆ ਗਿਆ ਸੀ ਪਰ ਮੈਂ ਕੈਮਰਾਮੈਨ ਮੇਰਾ ਮਾੜਾ ਛੱਡਿਆ ਜਿਵੇਂ ਕੁਛ ਕੈਮਰਾਮੈਨ ਜਿੱਦਾਂ ਸਾਰੇ ਗਾਣੇ 'ਚ ਜਿਹੜੇ ਸਿੰਕ ਲੱਗਣੇ ਸਲੋ ਮੋਸ਼ਨ ਵਾਲੇ ਲੱਗਣੇ ਜਦੋਂ ਡਾਇਰੈਕਟਰ ਮੈਂ ਨਵਾਂ ਨਵਾਂ ਬਣਿਆ ਮੈਂ ਮੂਡੀ ਹੋਇਆ ਪਿਆ ਮੈਂ ਫਰੇਮ ਸਮਝਾਉਂਦਾ ਗਿਆ ਸਾਰੇ ਫਰੇਮ ਸਮਝਾਏ ਏਦਾਂ ਏਦਾਂ ਵੀ ਕੀਤਾ ਹੁਣ ਗਾਣਾ ਰੀਲਾਂ ਤੇ ਅਸੀਂ ਪਾ ਸਕਦੇ ਜਦੋਂ ਮੈਂ ਪਾਇਆ ਵੀ ਹੈ ਪਰ ਉਹ ਵੀਡੀਓ 'ਚ ਨਹੀਂ ਲੱਗ ਸਕੇ ਉਹ ਐਡੀਟਰ ਦਾ ਜ਼ੋਰ ਲੱਗ ਗਿਆ ਕਹਿੰਦਾ ਭਾਜੀ ਕਿਹੜੇ ਕੀ ਕਰ ਛੱਡਿਆ ਕਹਿੰਦਾ ਕਿਹਨੂੰ ਸਾਰਾ ਸਲੋ ਮੋ ਹੀ ਨਹੀਂ ਹੋ ਬਸ ਉਹਨੇ ਵੀਡੀਓ ਸਾਰੀ ਬਣੀ ਪਈ ਸੀ ਤੁਸੀਂ ਏਦਾਂ ਕਰੋ ਗਾਣਾ ਦੇਖ ਲਓ ਜੈਲਸੀ ਸਰਚ ਕਰਕੇ ਬਾਏ ਬਾਗੀ ਗਾਣਾ ਆ ਗਿਆ ਪਰ ਹੁਣ ਕਲਿੱਪ ਸਾਡੇ ਰਹਿ ਗਏ ਨਹੀਂ ਇੱਕ ਤਾਂ ਉੱਥੇ ਪਹਿਲਾਂ ਜਾ ਨਹੀਂ ਹੋਇਆ ਜੋ ਉੱਥੇ ਤਾਂ ਜਾ ਨਹੀਂ ਹੋਇਆ ਤਾਂ ਦੱਸਿਆ ਨਾ ਜਰਾਬਰ ਬਿਮਾਰ ਸੀ ਤਾਂ ਨਹੀਂ ਜਾਣਾ ਚਾਹੀਦਾ ਗੱਲ ਹੀ ਸਾਡੀ ਹੈ ਵੀਡੀਓ ਪੂਰੀ ਆਨ ਕਿਨਾਰੇ ਪਈ ਸੀਗੀ ਮਤਲਬ ਕਿ ਵੀਡੀਓ ਰਿਲੀਜ਼ ਕਰਨੀ ਸੀ ਵਿੱਚ ਹੀ ਫੇਵੀ ਉਹਨੇ ਕਹਿੰਦਾ ਚਲੋ ਵੀਰੇ ਤੁਸੀਂ ਸਿੰਕ ਭੇਜ ਦਿਓ ਆਪਣੇ ਬਣਾ ਕੇ ਹਨਾ ਲਵੀ ਚਲ ਕਹਿੰਦਾ ਮੈਂ ਸ਼ੂਟ ਕਰੂੰਗਾ ਮੈਂ ਡਾਇਰੈਕਟਰ ਤੋਂ ਚਲੋ ਹੱਸ ਜਿਹੜਾ ਇਹ ਕੈਮਰੇ ਵਾਲਾ ਕੀਤਾ ਸੀ ਨਾ ਉਹਦਾ ਦਿਮਾਗ ਚਾਹੀਦਾ ਨਾ ਰਾਤ ਨੂੰ ਸਮਝਾ ਦਿੱਤਾ ਮੈਂ ਐਡੀਟਰ ਨਾਲ ਗੱਲ ਵੀ ਕਰਾਤੀ ਕਿੱਦਾਂ ਕਿੱਦਾਂ ਵੀਡੀਓ ਬਣਾਉਣੀ ਹੈ ਨਾ ਤੇ ਚਲੋ ਹੋ ਗਿਆ ਤੇ ਅਗਲੇ ਦਿਨ ਉਹ ਜਿਹੜਾ ਉਹਨੇ ਗਾਂਹ ਹੋਰ ਬੰਦਾ ਭੇਜਤਾ ਉਹਨੇ 25 ਫਰੇਮ ਪਰ ਸੈਕਿੰਡ ਤੇ ਸਕਰੀਨ ਸੈੱਟ ਕਰ ਲਈ ਡਾਟਾ ਸਿਰਫ 3.5 GB ਦਾ ਮੈਂ ਕਿਹਾ ਇੰਨੀਆਂ ਪਹਿਲਾਂ 3.5 GB ਦੀਆਂ ਉਦੋਂ ਨਹੀਂ ਹੈਗੇ ਮਤਲਬ ਗੁੱਸਾ ਨੀ ਕਰਨਾ ਕਿਸੇ ਨੇ ਗਾਣਾ ਆਪਣਾ ਹੀ ਇਹ ਤੁਰੇ ਜਾਂਦਾ ਲੋਕਾਂ ਨੇ ਦੇਖਿਆ ਵੀ ਆ ਗਿਆ ਆਰਮੀ ਲੋਕਾਂ ਨੇ ਉੱਥੇ ਪੌਜ਼ ਕੀਤਾ ਉੱਥੇ ਮੇਰਾ ਢਿੱਡ ਡਿੱਡਾ ਕੱਢਿਆ ਢਿੱਡ ਨੀ ਗਾ ਉਹ ਤੁਹਾਨੂੰ ਮੈਂ ਦੱਸ ਦੇਵਾਂ ਟੀ ਸ਼ਰਟ ਉੱਦੇ ਖੁੱਲੀ ਹੋਈ ਓਦਾਂ ਵੀ ਉਹ ਥੱਲੇ ਰੱਖਿਆ ਸੀ ਉਹ ਕੁਛ ਰੱਖਿਆ ਸੀ ਉਹ ਦੱਸਣ ਦੇ ਲੋਕਾਂ ਨੂੰ ਲੱਗਦਾ ਫਿਰ ਢਿੱਡ ਆ ਲੋਕੀ ਤਾਂ ਉਹ ਪੇਟ ਨੀ ਆ ਪੇਟ ਇਤਨਾ ਬੜਾ ਨਹੀਂ ਹੈ ਪੇਟ ਇਤਨਾ ਕੁ ਤਾਂ ਹੈ ਲੇਕਿਨ ਕਿਆ ਕਰੇ ਯਾਰ ਫਿਰ ਇੱਕ ਟੈਟੂਆਂ ਨਾਲ ਟਕੇ ਉਹ ਨਿਸ਼ਾਨ ਆਉਂਦਾ ਉਹ ਵੀ ਸਲੋ ਮੋ ਦਿਖਾਉਣ ਦਿਖਾ ਟੈਟੂਆਂ ਦੇ ਅੱਜ ਤੇ ਗਾਣਾ ਬਣਿਆ ਟੈਟੂਆਂ ਨਾਲ ਟਕਿਆ ਨਿਸ਼ਾਨ ਟੱਕਾਂ ਦੇ ਇਹ ਵੀ ਨੀ ਲਾ ਸਕਿਆ ਆਪਣੀ ਲੈਣ ਔਖਾ ਹੋ ਗਿਆ ਕੰਮ ਧੰਨਵਾਦ ਸਾਡੀ ਵੀ ਬਹੁਤ ਮਿਹਨਤ ਆਈ ਵੈਸੇ ਕੱਲ ਪਰਸੋਂ ਤੇ ਮੈਂ ਬਿਮਾਰ ਹੋ ਗਿਆ ਮੈਂ ਨਾ ਮੈਂ ਲੋਕਾਂ ਨੂੰ ਦੱਸਦਾ ਰਿਹਾ ਕਿ ਇੱਥੋਂ ਏਦਾਂ ਗੱਡੀ ਲਿਆਉਣੀ ਆ ਇੱਥੋਂ ਉੱਪਰ ਨੂੰ ਸ਼ੂਟ ਹੋਣਾ ਏਦਾਂ ਹੋਣਾ ਉੱਥੇ ਸਾਡੀ ਲੜਾਈ ਹੋ ਕਹਿੰਦਾ ਸ਼ੂਟ ਨਹੀਂ ਕਰ ਸਕਦੇ ਮੈਂ ਤੂੰ ਸਾਲਾ ਲੱਗਦਾ ਹਨਾ ਵੀ ਉਹ ਕਹਿੰਦਾ ਮੈਂ ਸਾਲਾ ਨਹੀਂ ਲੱਗਦਾ ਭਾਜੀ ਇੱਥੇ ਤਾਂ ਗਾਰਡ ਆ ਮੈਂ ਕਿਹਾ ਚਲੋ ਮੈਂ ਕਿਹਾ ਜੇ ਤੁਸੀਂ ਇੱਥੇ ਨਹੀਂ ਗਾਰਡ ਨਾ ਫੋਰੜੀ ਵਾਲੇ ਲੰਘਣੇ ਬੰਦ ਕਰ ਦੇਣੇ ਉਹਨੇ ਜਿਹੜੇ ਡਰਦੇ ਨੇ ਕਰਾਤੀ ਫੇਰ ਸ਼ੂਟ ਹੋਇਆ ਫੇਰ ਸ਼ੂਟ ਹੋਇਆ ਮੁਸ਼ਕਲਾਂ ਨਾਲ ਫੇਰ 3 ਘੰਟੇ ਲੱਗ ਗਏ ਹੈ ਕੀਤਾ ਪਰ ਇੱਕ ਉਹਨੇ ਕਿਹਾ ਸੀ ਉਹ ਰਹਿਣਾ ਅਗਰੈਸ਼ਨ 'ਚ ਰਹਿਣਾ ਮੈਂ ਨੱਚੀ ਗਿਆ ਅਗਰੈਸ਼ਨ ਨੂੰ ਛੱਡ ਪਰ ਗੱਲ ਇਹ ਹੋ ਗਈ
ਕਿ ਸਾਡੇ ਕੈਮਰਾਮੈਨ ਸਾਡੇ ਇੱਥੇ ਮਾਨਣੀਆ ਸੱਗੂ ਮੈਂ ਜਿਹੜਾ ਗਾਣਾ ਲੱਗਾ ਹੋਇਆ ਮੰਨਾ ਸਾਹਿਬ ਦਾ ਸੱਗੂ ਸਾਹਿਬ ਨੇ ਜਮਸ਼ੇਦ ਤੋਂ ਸੱਗੂ ਸਾਹਿਬ ਆ ਉਹਨਾਂ ਨੇ ਗਾਂ ਇੱਕ ਮੁੰਡਾ ਭੇਜਿਆ ਮੰਨਾ ਜਿਹਨੇ ਵਿੱਚ ਗਾਣਾ ਵੀ ਗਾਇਆ ਹੋਇਆ ਤੇ ਜਦੋਂ ਆਏ ਹੋ ਆਉਂਦੇ ਨੂੰ ਮਾੜੀ ਮਾੜੀ ਕਹਿੰਦੇ ਫੀਮ ਖਾਣੀ ਆ ਆਉਂਦੇ ਕਹਿੰਦੇ ਆ ਕਿ ਕੁਛ ਛਕਣਾ ਆ ਪ੍ਰਮੋਟ ਨਹੀਂ ਕਰਨਾ ਕੁਛ ਛਕਾਇਆ ਨਹੀਂ ਤੋਂ ਲੈ ਲੂ ਕੇ ਤੇ ਉਹ ਹੋਏ ਗੇੜੇ ਤੇ ਗੇੜੇ ਤੇ ਹੋਇਆ ਉਹਨਾਂ ਨੇ ਸਾਡਾ ਸਾਰਾ ਗਾਣੇ ਦਾ ਵੀ ਸੱਤਿਆਨਾਸ ਮਾਰਿਆ ਸਾਡੀ ਵੀਡੀਓ ਦਾ ਵੀ ਸੱਤਿਆਨਾਸ ਮਾਰਿਆ ਪੈਸੇ ਸਾਡੇ ਲੱਗ ਗਿਆ ਤੋਂ ਅਲੱਗ ਬਾਕੀ ਚਲੋ ਕੋਈ ਨਾ ਕੋਈ ਗਾਣਾ ਇੰਜੋਏ ਕਰੋ ਗਾਣੇ ਦਾ ਲਿੰਕ ਡਿਸਕ੍ਰਿਪਸ਼ਨ ਚ ਦਿੱਤਾ ਹੋਇਆ ਇੱਕ ਵਾਰ ਚੈੱਕ ਜ਼ਰੂਰ ਕਰਿਓ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਪੰਜਾਬੀ ਮਿਲਦੇ ਹਾਂ ਅਗਲੇ ਵਲੋਗ ਚ ਘੈਂਟ ਦੇ ਕੰਟੈਂਟ ਦੇ ਨਾਲ ਸਤਿ ਸ਼੍ਰੀ ਅਕਾਲ।